ਹੈਲੋ ਐਂਡ ਵੈਲਕਮ ਟੂ ਰੇਸ ਅਕੈਡਮੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤਾਂ PSPC ਦਾ ਰਿਜ਼ਲਟ ਆ ਚੁੱਕਾ ਜੀ। ਬਹੁਤ ਉਡੀਕ ਕਰਾਈ ਤੁਹਾਨੂੰ। ਤਾਂ ਪਹਿਲਾ ਰੈਂਕ ਜਿਹੜਾ ਹੈਗਾ ਜੀ ਉਹ ਹੈਗਾ ਪ੍ਰਿਆ ਦਾ ਧਰਮਪਾਲ ਗਰੋਵਰ। ਸੋ 85.5 ਨੰਬਰ ਹੈ। ਤਾਂ ਮੇਰੇ ਹਿਸਾਬ ਨਾਲ ਇਹ ਨੋਰਮਲਾਈਜੇਸ਼ਨ ਹੋਈ ਵੀ ਹੈ 50958649 ਤਾਂ ਮੇਰੇ ਹਿਸਾਬ ਨਾਲ ਨੋਰਮਲਾਈਜੇਸ਼ਨ ਹੀ ਹੋਈ ਵੀ ਹੈ। ਤਾਂ ਨੋਰਮਲਾਈਜੇਸ਼ਨ ਹੋਗੀ ਤਾਂ ਨੰਬਰ ਕਈਆਂ ਦੇ ਘਟੇ ਹੋਣਗੇ, ਕਈਆਂ ਦੇ ਵਧੇ ਹੋਣਗੇ। ਸੋ ਡੋਂਟ ਵਰੀ, ਰਿਜ਼ਲਟ ਆ ਚੁੱਕਿਆ ਹੈ ਅਤੇ ਕੱਟ ਆਫ ਇਹਦੀ ਮੇਰੇ ਹਿਸਾਬ ਨਾਲ ਕਾਫੀ ਜ਼ਿਆਦਾ ਬਣੂਗੀ। ਤਾਂ ਜੇਕਰ ਮੈਂ ਪਹਿਲੇ 100 ਰੈਂਕ ਦੀ ਗੱਲ ਕਰਾਂ ਤਾਂ ਪਹਿਲੇ 100 ਰੈਂਕ ਜਿਹੜੇ ਹੈਗੇ ਆ ਉਹ 71.990 ਤੱਕ ਹੀ ਨਿਬੜ ਜਾਂਦਾ ਹੈ ਕੰਮ। ਸੋ ਕੁਆਲੀਫਾਈ ਲਿਖਿਆ ਹੋਊਗਾ ਵਾਈ ਜਿਨ੍ਹਾਂ ਦੇ 50% ਅਬਵ ਹੋਣਗੇ ਜਾਂ 10 ਗੁਣਾ ਜ਼ਿਆਦਾ ਨੰਬਰ ਜਵਾਕ ਚੱਕੇ ਹੋਣਗੇ ਇਹਨਾਂ ਨੇ। ਮੇਰੇ ਹਿਸਾਬ ਨਾਲ ਉਸ ਹਿਸਾਬ ਨਾਲ ਹੋ ਸਕਦਾ। ਤਾਂ 50% ਅਬਵ ਜਿਹਨਾਂ ਦੇ ਹੈਗੇ ਆ ਉਹ ਕੁਆਲੀਫਾਈ ਹੋਣਗੇ। ਬਟ ਕੁਆਲੀਫਾਈ ਦਾ ਫਾਇਦਾ ਕੋਈ ਨਹੀਂ ਹੈਗਾ। ਕੱਟ ਆਫ ਜਾਊਗੀ ਇਹਦੀ। ਕੱਟ ਆਫ ਮੇਰੇ ਹਿਸਾਬ ਨਾਲ 68 ਤੋਂ ਲੈ ਕੇ 72 ਦੇ ਵਿੱਚ ਜਾਂ ਤੁਸੀਂ 70+ ਕਹਿ ਸਕਦੇ ਕਿਉਂਕਿ ਨੰਬਰ ਬਹੁਤ ਜ਼ਿਆਦਾ ਹਨ। ਸੋ ਮੇਰੇ ਹਿਸਾਬ ਨਾਲ ਤੁਹਾਨੂੰ ਜਾਣਕਾਰੀ ਮਿਲ ਗਈ ਹੋਣੀ। ਅਤੇ ਬਾਕੀ PSEB ਤੁਹਾਨੂੰ ਪਤਾ ਕਿ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ ਕਲਰਕ ਦਾ ਜਿਹੜਾ ਨੋਟੀਫਿਕੇਸ਼ਨ ਨਿਕਲੀ ਹੋਈ ਉਹਦਾ ਤੁਸੀਂ ਫਾਰਮ ਭਰਿਆ ਹੀ ਹੋਣਾ। ਤਾਂ ਉਹਦੇ ਵਾਸਤੇ ਲਾਈਵ ਸੈਸ਼ਨ ਲਾਈਵ ਮੈਥ ਮੈਂ ਕਰਵਾਉਣਾ ਹੁੰਦਾ। ਲਾਈਵ ਮੈਥ ਇੱਥੇ 8 ਵਜੇ ਤੁਹਾਨੂੰ ਮਿਲੂੰਗਾ ਮੈਂ। ਤਾਂ ਟੈਲੀਗ੍ਰਾਮ ਗਰੁੱਪ ਆ ਜਿਹੜਾ ਜੁਆਇਨ ਕਰੋ, ਡਿਸਕ੍ਰਿਪਸ਼ਨ ਦੇ ਵਿੱਚ ਤੁਹਾਨੂੰ ਲਿੰਕ ਮਿਲ ਜਾਣਗੇ। ਬਾਕੀ ਲਾਈਵ ਮੈਂ ਇਸ ਚੈਨਲ 'ਤੇ 8 ਵਜੇ ਹੋਊਗਾ। ਸੋ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਬੈਲ ਆਈਕਨ ਦਬਦੇ ਕਰੋ ਤਾਂ ਕਿ ਤੁਹਾਨੂੰ ਹਰ ਕੋਈ ਨੋਟੀਫਿਕੇਸ਼ਨ ਮਿਲ ਸਕੇ। ਸੋ ਚਲੋ ਆਪਾਂ ਰਾਤ ਨੂੰ 8 ਵਜੇ ਮਿਲਦੇ ਲਾਈਵ ਮੈਥ ਨਾਲ। ਸੋ ਇਹ ਤੁਸੀਂ ਕੱਟ ਆਫ ਜਿਹੜੀ ਸਾਈਟ 'ਤੇ ਜਾ ਕੇ ਦੇਖ ਸਕਦੇ ਹੋ ਅਤੇ ਬਾਕੀ PDF ਵਗੈਰਾ ਸਾਈਟ 'ਤੇ ਜਾ ਕੇ ਤੁਸੀਂ ਡਾਊਨਲੋਡ ਕਰ ਸਕਦੇ ਹੋ। ਚਲੋ ਆਪਾਂ ਹੋਰ ਨਵੀਂ ਵੀਡੀਓ ਨਾਲ ਮਿਲਾਂਗੇ। ਧੰਨਵਾਦ।